ਖਬਰਾਂ ਦੀ ਸ਼ੁਰੂਆਤ ਹੈ ਹਮ ਖਬਰ ਨਾਲ ਹਰਸਿਮਰਤ ਕੌਰ ਬਾਦਲ ਨੇ ਐਫਸੀਆਈ ਦੀ ਨਵੀਂ ਅਧਿਸੂਚਨਾ ਨੂੰ ਲੈ ਕੇ ਕੇਂਦਰ ਸਰਕਾਰ ਤੇ ਸਵਾਲ ਖੜੇ ਕੀਤੇ ਨੇ ਐਫਸੀਆਈ ਦੇ ਵੱਲੋਂ ਕਿਸਾਨਾਂ ਨੂੰ ਸਿੱਧੀ ਅਦਾਇਗੀ ਕਰਨ ਦਾ ਮੁੱਦਾ ਅੱਜ ਲੋਕ ਸਭਾ ਦੇ ਵਿੱਚ ਗੂੰਜਿਆ ਬਠਿੰਡਾ ਤੋਂ ਐਮਪੀ ਅਤੇ ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਐਫਸੀਆਈ ਦੇ ਇਸ ਫੈਸਲੇ ਤੇ ਸਵਾਲ ਵੀ ਚੁੱਕੇ ਨੇ ਹਰਸਿਮਰਤ ਕੌਰ ਬਾਦਲ ਨੇ ਕਿਹਾ ਸਰਕਾਰ ਹਰ ਵਿਵਸਥਾ 'ਚ ਦਖਲ ਦੇ ਰਹੀ ਹੈ ਪੰਜਾਬ 'ਚ ਖੇਤੀ ਉਤਪਾਦ ਮਾਰਕੀਟਿੰਗ ਕਮੇਟੀ APMC ਕਾਨੂੰਨ 'ਚ ਕਿਸਾਨ ਕੋਲ MSP ਦਾ ਭੁਗਤਾਨ ਆਨਲਾਈਨ ਜਾਂ RTM ਮਾਧਿਅਮ ਦੇ ਨਾਲ ਲੈਣ ਦਾ ਬਦਲ ਪਹਿਲਾਂ ਤੋਂ ਹੀ ਹੈ ਪੰਜਾਬ 'ਚ 40% ਕਿਸਾਨਾਂ ਕੋਲ ਆਪਣੀ ਜ਼ਮੀਨ ਨਹੀਂ ਹੈ ਅਤੇ ਉਹ ਦੂਜਿਆਂ ਦੀ ਜ਼ਮੀਨ 'ਚ ਫਸਲ ਉਗਾਉਂਦੇ ਨੇ ਅਜਿਹੇ 'ਚ ਕਿਸਾਨ ਆਪਣੀ ਜ਼ਮੀਨ ਦੀ ਸਹੀ ਜਾਣਕਾਰੀ ਕਿਵੇਂ ਦੇ ਸਕਦੇ ਨੇ FCI ਦੇ ਨਵੇਂ ਨਿਯਮ ਨਾਲ ਜੋ ਕਿਸਾਨ ਆਪਣੀ ਜ਼ਮੀਨ ਸੰਬੰਧੀ ਜਾਣਕਾਰੀ ਅਪਲੋਡ ਕਰੇਗਾ ਉਸਦੀ ਹੀ ਸਰਕਾਰੀ ਖਰੀਦ ਕੀਤੀ ਜਾਏਗੀ ਉਹਨਾਂ ਕਿਹਾ ਕਿ ਇਸ ਰਾਜ ਦੇ 40% ਕਿਸਾਨਾਂ ਦੇ ਨਾਲ ਬੇਇਨਸਾਫੀ ਹੈ ਤਾਂ ਮੈਂ ਪੁੱਛਣਾ ਚਾਹੂੰਗੀ ਮਾਨਯ ਮੰਤਰੀ ਜੀ ਸੇ ਕਿ ਇਹ ਕਹਿ ਰਹੇ ਕਿ ਸਰਕਾਰ ਨੇ ਕਿਸਾਨੋਂ ਕੋ ਇੱਕ ਵਿਕਲਪ ਦਿਆ ਹੈ ਲੇਕਿਨ ਇਸ ਵਿਕਲਪ ਕੇ ਵਿਰੋਧ ਮੇਂ ਕਿਸਾਨ ਪਿਛਲੇ 4 ਮਹੀਨੇ ਸੇ ਬੈਠੇ ਹੋਏ ਹੈਂ ਸਰਦ ਮੇਂ ਆਜ ਸਰਕਾਰ ਨੇ ਇੱਕ ਔਰ ਨਯਾ ਨੋਟੀਫਿਕੇਸ਼ਨ FCI ਨੇ ਨਿਕਾਲ ਦਿਆ ਹੈ ਕਿ ਸਰਕਾਰੀ ਪ੍ਰੋਕਿਓਰਮੈਂਟ ਜੋ ਹਮਾਰੇ ਦੇਸ਼ ਕੇ ਹਮਾਰੇ ਰਾਜ੍ਯ ਕੀ ਇਕੋਨਮੀ ਜਿਸ ਪੇ ਡਿਪੈਂਡੈਂਟ ਹੈ ਵੋ ਸਰਕਾਰੀ ਪ੍ਰੋਕਿਓਰਮੈਂਟ FCI ਉਨ੍ਹੀ ਸੇ ਕਰੇਗੀ ਜੋ ਕਿਸਾਨ ਆਪਣੇ ਲੈਂਡ ਰਿਕਾਰਡਸ ਅਪਲੋਡ ਕਰੇਂਗੇ ਮੈਂ ਉਸ ਰਾਜ੍ਯ ਸੇ ਆਤੀ ਹੂੰ ਸਰ ਜਹਾਂ ਪੇ 40% ਵੈਸੇ ਲੋਕ ਹੈ ਜਿਨਕੀ ਜ਼ਮੀਨੇ ਨਹੀਂ ਹੈ ਕੋਈ ਆਪਣੇ ਰਾਜ੍ਯ ਸੇ ਬਾਹਰ ਗਿਆ ਹੈ ਤੋ ਆਪਣਾ ਜ਼ਮੀਨ ਠੇਕੇ ਮੇਂ ਦੇ ਦੇਤਾ ਹੈ ਕੋਈ ਵਿਦੇਸ਼ ਮੇਂ ਬੈਠਾ ਹੈ ਵੋ ਆਪਣਾ ਜ਼ਮੀਨ ਠੇਕੇ ਮੇਂ ਦੇ ਦੇਤਾ ਹੈ ਉਸਕੇ ਪਾਸ ਜ਼ਮੀਨ ਨਹੀਂ ਹੈ ਕਿਸੀ ਜ਼ਮੀਨਦਾਰ ਸੇ ਲੇ ਕੇ ਦੇਤਾ ਹੈ ਅਬ FCI ਕੇ ਸਰਕੂਲਰ ਕੇ ਹਿਸਾਬ ਸੇ ਜਬ ਤੱਕ ਵੋ ਲੈਂਡ ਰਿਕਾਰਡ ਅਪਲੋਡ ਨਹੀਂ ਕਰੇਗਾ FCI ਸਰਕਾਰੀ ਖਰੀਦ ਨਹੀਂ ਕਰੇਗੀ ਤੋ ਇਹ 40% ਇਹ ਬੇਜ਼ਮੀਨ ਵਾਲੇ ਕਿਸਾਨ ਕਹਾਂ ਜਾਏ ये नई नई चीजें दूसरी बात सर ये कह रहे हैं विकल्प दिया है हमारे स्टेट का APMC एक्ट क्लियरली 2013 से किसान को ये राइट देता है कि वो कमीशन एजेंट के थ्रू बेचे या डायरेक्ट बेचे ये कहते हैं FCI एक्ट में ये कोई संशोधन नहीं करेंगे स्टेट एक्ट से इंटरफेयर नहीं करेंगे डायरेक्ट इंटरफेयरेंस है फेडरल स्ट्रक्चर के हर एक चीज में इंटरफेयर करके जो अच्छा खासा चल रहा है उसको तोड़ने के काम कर रहे हैं क्यों कर रहे हैं मेरी बहन अभी तक तो मंत्रिमंडल में ये सब विषयों को स्वीकार करके और एक पारदर्शी तरीके से देश में काम हो देश में प्रोक्योरमेंट हो उसके लिए बहुत उत्तेजना के साथ काम करा करती थी मुझे समझ नहीं आ रहा है कि आज वो कैसे भूल गई हैं कि इस देश की प्रतिबद्धता है इस देश की जनता की संकल्प है कि इस देश में पारदर्शी व्यवस्थाएं हो इस देश में गलत कामों को रोका जाए और उसी के तहत पूरे देश में आज FCI की प्रोक्योरमेंट बहुत अच्छी तरीके से चल रही है देश भर के किसान अपनी उपज का मूल सीधा सरकार से लेते हैं डिजिटली लेते हैं लेकिन मात्र एक राज्य है जहां पे वो कहते हैं कि नहीं हम किसान को पूरी मूल नहीं देंगे हम किसान के खाते में पैसा नहीं डालेंगे और उसके पीछे क्या हेतु है क्या उसके पीछे उनकी परिकल्पना है क्या वो किसानों का पैसा हड़पना चाहते हैं क्या वो किसानों को पूरी मूल नहीं पहुंचाना चाहते हैं मैं समझता हूं कि हमें पूछने के बदले जैसे पहले वो राज्य सरकार को पूछा करती थी वैसे वो राज्य सरकार को पूछे कि आज पारदर्शी व्यवस्था मोदी सरकार किसानों के हित में ला रही है मोदी सरकार किसानों को पूरा ध्यान दिला रही है और रही बात लैंड रिकॉर्ड की किसानों से ही तो खरीदेंगे जिसकी भी लैंड है लैंड रिकॉर्ड अपडेट कर दे कि मैंने इसको किराए पे दिया हुआ है तो खरीदने में तो कोई हमने मना नहीं किया लेकिन लैंड रिकॉर्ड नहीं अपडेट करना लैंड में कितना उपज हुआ है आखिर जमीन का एक उपज तो पता चलेगा ऐसा तो नहीं हो सकता जब 2 एकड़ जमीन पे कितना भी अनाज उग सके मैं समझता हूँ माननीय सांसद को आपके माध्यम से बताना चाहूंगा एक अच्छी ईमानदार पारदर्शी व्यवस्था किसानों के हित में किसानों को पूरा पैसा मिले और गलत जगह इस देश के करदाताओं का पैसा ना जाए ये हम सबकी सामूहिक जिम्मेदारी है।
ਇਹ ਜ਼ੋਰਦਾਰ ਹੰਗਾਮਾ ਕਰ ਰਹੀਆਂ ਕੁੜੀਆਂ ਜਲੰਧਰ ਦੇ ਗਾਜ਼ੀ ਵਨੀਤਾ ਆਸ਼ਰਮ ਦੀਆਂ ਨੇ ਜਿੱਥੇ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਇਹ ਸਾਰੀਆਂ ਕੁੜੀਆਂ ਆਸ਼ਰਮ ਚੋਂ ਬਾਹਰ ਭੱਜ ਗਈਆਂ ਜਿਨ੍ਹਾਂ ਨੂੰ ਪੁਲਿਸ ਨੇ ਮੌਕੇ ਤੋਂ ਕਾਬੂ ਕਰ ਲਿਆ। ਜਾਣਕਾਰੀ ਦੇ ਮੁਤਾਬਕ ਗਾਜ਼ੀ ਵਨੀਤਾ ਆਸ਼ਰਮ ਚ ਇਹ ਕੁੜੀਆਂ ਰਹਿ ਰਹੀਆਂ ਨੇ ਤੇ ਅੱਜ ਉਹਨਾਂ ਵੱਲੋਂ ਆਸ਼ਰਮ ਚੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ ਪਰ ਪੁਲਿਸ ਨੇ ਥੋੜੀ ਹੀ ਦੂਰੀ ਤੋਂ ਉਹਨਾਂ ਨੂੰ ਕਾਬੂ ਕਰ ਲਿਆ। इस बारे कुड़िया ने दसिया कि उन्हां नूं ना ता आश्रम च पूरी तरह रोटी मिलदी है ते ना ही कपड़े। ए कुड़िया होर की कह रहियां ने सुनो उन्हां दी जुबानी। सारे शहरों बाहर जलंधर बाहर सारे जलंधर की कोई नहीं है। सिर्फ इन्नी की थोड़ी डिमांड की तुहानू मुंडे लगा के जेजे ना गया होए इन्हां नूं कोई शिकायत नहीं होर बस इल्जाम जगा के तुहानू एक रोटी दिंदे आ की धमकी की दिंदे एक रोटी धमकी की दिंदे आ दो कुड़ियां मरियां हॉस्पिटल पुछन नहीं गए की मां की मामला इलाज नहीं कराते अंदर कोई डॉक्टर नहीं है किस दौरान कदों हुई बीमार सारे भज के बाहर आ गए तुम कभी इकट्ठे हो गए कभी उन्होंने गल की उधर दूजे पासे पुलिस का कहना है कि इस सारे मामले की जांच की जा रही है। पता लगे हाले तो मौके से आप जिन्हें अपने को इन्हों जोड़ा है स्पेसीफाई किया गया पूरी हूँ जी है इन्होंने रंधावा साहब ने डिस्ट्रिक्ट डीपीओ ने जोड़े उन्होंने भी बुलाया गया से उन्होंने सारी गल करते हैं। फिलहाल इन्ना पता लगे भी गांधी विनीश तो लड़कियां आई हैं कुछ अगे भी लंघ गया वो भी आप कोशिश करें इकट्ठे करके वापस से जाके एस डी एम साहब को कहेंगे इन्हों की सारी गलबात सुन और जो इन्हों की ग्रीवेंस हो सकती है वह जो आप कोशिश करेंगे उन्होंने थ्रू जो हल एलीगेशन है कि उन्होंने सिर्फ अंदर दो रोटियां दी जा जो पुलिस आदि शिकायत करती है अच्छे तो एक पुलिस मुलाजम जो ड्यूटी से मौजूद है उन्हें छपेड़ मारी एक लड़की से इदा के भी एलीगेशन है। देखो आप नहीं कमेंट कर सकते क्योंकि देखो प्रॉपर आधारा बनया हुआ है डीपीओ से क्योंकि डीपीओ साहब का ही दफ्तर है
ਇਹਨਾਂ ਦੇ ਕਲਰਕ ਹੈਗੇ ਨੇ, ਇੱਕ ਮੈਡਮ ਇੰਦਰਜੀਤ ਕੌਰ ਨੇ ਜਿਹੜੇ ਓਵਰਆਲ ਇੰਚਾਰਜ ਨੇ, ਕੀ ਸਿਸਟਮ ਹੈ, ਕਿਵੇਂ ਇਹਨਾਂ ਦੀ ਦੇਖ ਰੇਖ ਹੋਣਾ, ਕਿਉਂਕਿ ਅਕਸਰ ਪਹਿਲਾਂ ਵੀ ਇੱਥੇ ਪ੍ਰੋਬਲਮ ਆਈਆਂ ਹੋਈ, ਇਨਕੁਆਇਰੀਜ਼ ਵੀ ਹੋਈਆਂ, ਉਹ ਸਿਵਲ ਪ੍ਰਸ਼ਾਸਨ ਦੇ ਅਭਿਆਸ 'ਤੇ ਹੋਈਆਂ ਨੇ, ਤੋ ਹਾਲੇ ਆਪਾਂ ਕੁਛ ਕਹਿ ਨਹੀਂ ਸਕਦੇ। ਫਿਲਹਾਲ ਇੱਕ ਵਾਰੀ ਆ ਰਹੇ ਨੇ, SDM ਸਾਹਿਬ ਵੀ ਆ ਰਹੇ ਨੇ, ਹੋਰ ਅਫਸਰ ਵੀ ਆ ਰਹੇ ਨੇ, ਸਾਰਾ ਇਹਨਾਂ ਨੂੰ ਗੱਲ ਕਰਕੇ ਜੋ ਵੀ ਹੋਊਗਾ ਡੈਫੀਨੇਟਲੀ ਜੋ ਜਿਹਦੇ ਖਿਲਾਫ ਐਕਸ਼ਨ ਬਣਦਾ ਉਹ ਲੈ। ਸਰ ਇੱਕ 1.5 ਸਾਲ ਦੇ ਓਰਡਰਾਂ ਦੀ ਵੀ ਗੱਲ ਕਰਦੀਆਂ ਵੀ ਨੇ, ਦੇਖੋ ਉਹਦੇ ਬਾਰੇ ਮੈਨੂੰ ਐਵੇਂ ਮੈਂ ਕਹਾਂ ਜੀ, ਮੈਨੂੰ ਕੋਈ ਕਲੀਅਰ ਨਹੀਂ ਹਾਲੇ ਪਤਾ ਹੈਗਾ ਕੀ ਮੈਟਰ ਹੈ, ਕਿਹਦੇ ਰਿਗਾਰਡਿੰਗ ਹੈਗੀ ਆ, ਕਿਸ ਕੋਰਟ ਦੇ ਨੇ, ਉਹ ਵੈਰੀਫਾਈ ਕਰਕੇ ਫਿਰ ਉਹਦੇ ਬਾਅਦ ਹੀ ਆਪਾਂ ਦੱਸਾਂਗੇ। ਉੱਤਰੀ ਰੇਲਵੇ ਨੇ ਫਿਰੋਜ਼ਪੁਰ ਕੈਂਟ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਵਿਚਕਾਰ ਰੇਲ ਯਾਤਰੀਆਂ ਦੀ ਸਹੂਲਤ ਲਈ ਰੋਜ਼ਾਨਾ ਇੱਕ ਐਕਸਪ੍ਰੈਸ ਸਪੈਸ਼ਲ ਰੇਲ ਗੱਡੀ ਚਲਾਉਣ ਨੂੰ ਮਨਜ਼ੂਰੀ ਦੇ ਦਿੱਤੀ ਹੈ। ਰੇਲ ਗੱਡੀ ਨੰਬਰ 046-40 ਫਿਰੋਜ਼ਪੁਰ ਕੈਂਟ ਤੋਂ ਸਵੇਰੇ 5 ਵਜੇ ਅਤੇ ਰੇਲ ਗੱਡੀ ਨੰਬਰ 046-39 ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਤੋਂ ਸ਼ਾਮ 5:35 ਚੱਲੇਗੀ। ਟ੍ਰੇਨ ਤਲਵੰਡੀ, ਮੋਗਾ, ਜਗਰਾਓਂ, ਲੁਧਿਆਣਾ, ਸਮਰਾਲਾ ਅਤੇ ਨਿਊ ਮੋਰਿੰਡਾ ਸਟੇਸ਼ਨਾਂ ਤੇ ਦੋਵਾਂ ਦਿਸ਼ਾਵਾਂ ਤੇ ਰੁਕੇਗੀ। ਰੇਲਵੇ ਨੇ ਸਪਸ਼ਟ ਕੀਤਾ ਹੈ ਕਿ ਇਹਨਾਂ ਵਿਸ਼ੇਸ਼ ਰੇਲ ਗੱਡੀਆਂ ਵਿੱਚ ਸਿਰਫ ਰਾਖਵੇਂ ਕਲਾਸ ਕੋਚ ਹੋਣਗੇ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਵਿਲੱਖਣ ਸਾਂ ਸ਼ਕਤੀ ਪਹਿਲਕਦਮੀ ਨਾਲ ਹੁਣ ਪੰਜਾਬ ਵਿੱਚ ਬੀਬੀਆਂ, ਬੱਚੇ ਅਤੇ ਬਜ਼ੁਰਗ ਨਾਗਰਿਕ ਅਪਰਾਧ, ਸੋਸ਼ਲ ਜਾਂ ਘਰੇਲੂ ਹਿੰਸਾ ਦੇ ਕਿਸੇ ਵੀ ਅਪਰਾਧ ਦੀ ਰਿਪੋਰਟ 181 ਤੇ ਕਾਲ ਕਰਕੇ ਕਰ ਸਕਦੇ ਨੇ। ਮੁੱਖ ਮੰਤਰੀ ਵੱਲੋਂ ਸੋਮਵਾਰ ਨੂੰ ਅੰਤਰਰਾਸ਼ਟਰੀ ਮਹਿਲਾ ਦਿਵਸ ਮੌਕੇ ਬੀਬੀਆਂ, ਬੱਚਿਆਂ ਅਤੇ ਬਜ਼ੁਰਗ ਨਾਗਰਿਕਾਂ ਲਈ ਸੂਬੇ ਦੇ ਸਾਰੇ 382 ਪੁਲਿਸ ਸਟੇਸ਼ਨਾਂ ਵਿੱਚ ਸਾਂ ਸ਼ਕਤੀ ਹੈਲਪ ਡੈਸਕ ਸਥਾਪਿਤ ਕੀਤੇ ਗਏ। ਇਸ ਦੇ ਨਾਲ ਹੀ ਸਾਂ ਸ਼ਕਤੀ ਹੈਲਪਲਾਈਨ 181 ਵੀ ਸ਼ੁਰੂ ਕੀਤੀ ਗਈ ਹੈ। ਪੰਜਾਬ 'ਚ ਕੋਰੋਨਾ ਦਾ ਕਹਿਰ ਲਗਾਤਾਰ ਜਾਰੀ ਹੈ। ਅੱਜ ਮੁੜ ਤੋਂ ਕੋਰੋਨਾ ਦੇ ਮਾਮਲਿਆਂ 'ਚ ਵਾਧਾ ਹੋਇਆ ਹੈ, ਜਿੱਥੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਟਾਂਡਾ ਉਰਮੁੜ ਵਿਖੇ ਪੈਂਦੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ 8 ਮੈਂਬਰ ਆਏ ਕੋਰੋਨਾ ਵਾਇਰਸ ਦੀ ਲਪੇਟ ਦੇ ਵਿੱਚ। ਭਾਵੇਂ ਕਿ ਲੋਕਾਂ ਨੇ ਕੋਰੋਨਾ ਨੂੰ ਲੈ ਕੇ ਕੁਝ ਰਾਹਤ ਮਹਿਸੂਸ ਕੀਤੀ ਸੀ, ਪਰ ਇੱਕ ਵਾਰ ਫਿਰ ਕੋਰੋਨਾ ਵਾਇਰਸ ਨੇ ਆਪਣੀ ਰਫ਼ਤਾਰ ਨੂੰ ਤੇਜ਼ ਕਰਦੇ ਹੋਇਆ ਕੰਨਿਆ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ 8 ਸਟਾਫ ਮੈਂਬਰਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ ਹੈ। ਇਸ ਦੇ ਨਾਲ ਨਾਲ ਟਾਂਡਾ ਉਰਮੁੜ ਵਿਖੇ ਟੋਟਲ 16 ਲੋਕ ਅੱਜ ਕੋਰੋਨਾ ਪੋਜ਼ਿਟਿਵ ਆਏ ਨੇ, ਜਿਸ ਕਰਕੇ ਸਿਹਤ ਵਿਭਾਗ ਵੱਲੋਂ 2 ਦਿਨ ਲਈ ਸਕੂਲ ਨੂੰ ਬੰਦ ਕਰ ਦਿੱਤਾ ਗਿਆ ਹੈ ਅਤੇ ਹੁਣ ਬੱਚਿਆਂ ਦੀ ਸੈਂਪਲਿੰਗ ਕੀਤੀ ਜਾਵੇਗੀ ਤਾਂ ਜੋ ਬੱਚਿਆਂ ਨੂੰ ਇਸ ਮਹਾਮਾਰੀ ਤੋਂ ਬਚਾਇਆ ਜਾ ਸਕੇ। ਇਸੇ ਤਰ੍ਹਾਂ ਹੀ ਜ਼ਿਲ੍ਹਾ ਸੰਗਰੂਰ 'ਚ ਕੋਰੋਨਾ ਦਾ ਕਹਿਰ ਜਾਰੀ ਹੈ। ਵਿਭਾਗ ਵੱਲੋਂ ਜਾਰੀ ਅੰਕੜਿਆਂ ਦੇ ਅਨੁਸਾਰ ਜ਼ਿਲ੍ਹਾ ਸੰਗਰੂਰ ਵਿੱਚ ਅੱਜ ਫਿਰ 13 ਵਿਅਕਤੀ ਕੋਰੋਨਾ ਪੋਜ਼ਿਟਿਵ ਆਏ ਨੇ ਅਤੇ ਜ਼ਿਲ੍ਹੇ 'ਚ ਕੋਰੋਨਾ ਦਾ ਕਹਿਰ ਦਿਨੋ ਦਿਨ ਵੱਧਦਾ ਹੀ ਜਾ ਰਿਹਾ ਹੈ। ਫਿਰ ਵੀ ਸਾਰੇ ਲੋਕ ਕੋਰੋਨਾ ਨੂੰ ਲੈ ਕੇ ਗੰਭੀਰ ਨਹੀਂ ਜਾਪ ਰਹੇ ਨੇ। ਸਿਹਤ ਵਿਭਾਗ ਵੱਲੋਂ ਜਾਣਕਾਰੀ ਅਨੁਸਾਰ ਜ਼ਿਲ੍ਹੇ ਵਿੱਚ ਬੀਤੇ ਦਿਨ ਲਏ ਗਏ ਟੈਸਟਾਂ ਦੇ ਵਿੱਚ ਸਿਹਤ ਬਲਾਕ ਮੇਰਕੋਟਲਾ ਵਿੱਚ 5 ਅਤੇ ਸਿਹਤ ਬਲਾਕ ਧੂਰੀ ਵਿੱਚ 1, ਭਵਾਨੀਗੜ੍ਹ 'ਚ 2, ਅਮਰਗੜ੍ਹ ਵਿੱਚ 2, ਅਹਿਮਦਗੜ੍ਹ ਵਿੱਚ 1, ਪੋਰੀਆਂ ਵਿੱਚ 1 ਅਤੇ ਸਿਹਤ ਬਲਾਕ ਸੰਗਰੂਰ ਵਿੱਚ 1 ਕੇਸ ਪੋਜ਼ਿਟਿਵ ਆਏ ਨੇ। ਜ਼ਿਲ੍ਹੇ ਵਿੱਚ ਹੁਣ ਤੱਕ ਕੁੱਲ 4,731 ਕੇਸ ਨੇ। ਅੱਜ ਜ਼ਿਲ੍ਹੇ ਦੇ ਸਾਰੇ ਬਲਾਕਾਂ ਦੀਆਂ ਰਿਪੋਰਟਾਂ ਨੈਗੇਟਿਵ ਆਈਆਂ ਨੇ। ਜਲੰਧਰ 'ਚ ਵੀ ਕੋਰੋਨਾ ਵਾਇਰਸ ਮਹਾਂਮਾਰੀ ਰੋਜ਼ਾਨਾ ਹੀ ਜਾਨਲੇਵਾ ਸਾਬਿਤ ਹੋਣ ਲੱਗੀ ਹੈ। ਇਸ ਦਾ ਪ੍ਰਕੋਪ ਰੁਕਣ ਦਾ ਨਾਂ ਨਹੀਂ ਲੈ ਰਿਹਾ ਹੈ। ਮੰਗਲਵਾਰ ਨੂੰ ਕੋਰੋਨਾ ਨੇ ਜ਼ਿਲ੍ਹੇ ਦੇ 6 ਹੋਰ ਮਰੀਜ਼ਾਂ ਦੀ ਜਾਨ ਲੈ ਲਈ ਅਤੇ 137 ਵਿਅਕਤੀਆਂ ਨੂੰ ਆਪਣਾ ਨਿਸ਼ਾਨਾ ਬਣਾਇਆ। ਸਿਹਤ ਵਿਭਾਗ ਦੇ ਅਨੁਸਾਰ ਅੱਜ ਬਾਅਦ ਦੁਪਹਿਰ ਆਈਆਂ ਰਿਪੋਰਟਾਂ ਦੇ ਵਿੱਚ 137 ਵਿਅਕਤੀਆਂ ਨੂੰ ਕੋਰੋਨਾ ਹੋਣ ਦੀ ਪੁਸ਼ਟੀ ਹੋਈ ਹੈ ਅਤੇ 6 ਮਰੀਜ਼ਾਂ ਦੀ ਮੌਤ ਹੋ ਗਈ ਹੈ। ਆਂਗਨਵਾੜੀ ਵਰਕਰਾਂ ਦਾ ਪੰਜਾਬ ਸਰਕਾਰ ਪ੍ਰਤੀ ਗੁੱਸਾ 7ਵੇਂ ਅਸਮਾਨ ਤੇ ਹੈ। ਆਲ ਪੰਜਾਬ ਆਂਗਨਵਾੜੀ ਮੁਲਾਜ਼ਮ ਯੂਨੀਅਨ ਦੀ ਸੂਬਾ ਕਮੇਟੀ ਦੇ ਫੈਸਲੇ ਦੇ ਅਨੁਸਾਰ ਅੱਜ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੀਆਂ ਆਂਗਨਵਾੜੀ ਵਰਕਰਾਂ ਤੇ ਹੈਲਪਰਾਂ ਵੱਲੋਂ ਬਲਾਕ ਪ੍ਰਧਾਨ ਸੁਰਿੰਦਰਪਾਲ ਕੌਲ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕੱਲ੍ਹ ਪੇਸ਼ ਕੀਤੇ ਗਏ ਬਜਟ ਦੀਆਂ ਕਾਪੀਆਂ ਸਾੜੀਆਂ ਗਈਆਂ ਤੇ ਸੂਬਾ ਸਰਕਾਰ ਦਾ ਪੁਤਲਾ ਫੂਕਿਆ ਗਿਆ। ਵੱਡੀ ਗਿਣਤੀ ਵਿੱਚ ਇਕੱਠੀਆਂ ਹੋਈਆਂ ਆਂਗਨਵਾੜੀ ਵਰਕਰਾਂ ਤੇ ਹੈਲਪਰਾਂ ਨੇ ਪਹਿਲਾਂ ਪੰਜਾਬ ਸਰਕਾਰ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਅਤੇ ਦੋਸ਼ ਲਾਇਆ ਕਿ ਸਰਕਾਰ ਆਪਣੇ ਕੀਤੇ ਹੋਏ ਵਾਅਦਿਆਂ ਤੋਂ ਮੁੱਕਰ ਗਈ ਹੈ, ਕਿਉਂਕਿ ਇਸ ਬਜਟ ਸੈਸ਼ਨ ਦੌਰਾਨ ਆਂਗਨਵਾੜੀ ਵਰਕਰਾਂ ਤੇ ਹੈਲਪਰਾਂ ਲਈ ਕੁਝ ਵੀ ਨਹੀਂ ਰੱਖਿਆ ਗਿਆ। ਉਹਨਾਂ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਪੰਜਾਬ 'ਚ ਆਂਗਨਵਾੜੀ ਵਰਕਰ ਹੈਲਪਰਾਂ ਵੱਲੋਂ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ। ਇਸ ਮੌਕੇ ਯੂਨੀਅਨ ਦੀ ਸੂਬਾ ਪ੍ਰਧਾਨ ਹਰਗੋਬਿੰਦ ਕੌਰ ਨੇ ਵੀ ਪੰਜਾਬ ਦੀ ਕਾਂਗਰਸ ਸਰਕਾਰ ਤੇ ਤਿੱਖੇ ਸ਼ਬਦੀ ਹਮਲੇ ਕੀਤੇ ਤੇ ਦੋਸ਼ ਲਾਇਆ ਕਿ ਸਰਕਾਰ ਆਪਣੇ ਵਾਅਦਿਆਂ ਤੋਂ ਮੁੱਕਰ ਗਈ ਹੈ ਤੇ ਆਂਗਨਵਾੜੀ ਵਰਕਰਾਂ ਤੇ ਹੈਲਪਰਾਂ ਵਾਸਤੇ ਇਸ ਬਜਟ ਸੈਸ਼ਨ ਦੌਰਾਨ ਕੁਝ ਨਹੀਂ ਰੱਖਿਆ ਗਿਆ, ਜਿਸ ਕਰਕੇ ਉਹਨਾਂ ਨੂੰ ਸੰਘਰਸ਼ ਦਾ ਰਾਹ ਅਖਤਿਆਰ ਕਰਨਾ ਪੈ ਰਿਹਾ ਹੈ। 4 ਸਾਲ ਤੋਂ ਜਦੋਂ ਤੋਂ ਇਹ ਸਰਕਾਰ ਆਈ ਹੈ, ਇਹਨਾਂ ਨੇ ਆਂਗਨਵਾੜੀ ਵਰਕਰਾਂ ਨੂੰ ਸੜਕਾਂ ਤੇ ਹੀ ਰੋਲਿਆ ਹੈਗਾ।
ਤੇ ਪਹਿਲਾਂ ਸਾਡੇ ਕੇਂਦਰਾਂ ਦੇ ਬੱਚੇ ਖੋਏ, ਫਿਰ ਸਾਡੀ ਜਿਹੜੀ ਕੇਂਦਰ ਸਰਕਾਰ ਵੱਲੋਂ ਵਧੀ ਹੋਈ ਤਨਖਾਹ ਸੀ ਉਹਦੇ ਤੇ ਕੱਟ ਲਾਇਆ। ਤੇ ਸਾਡੇ ਨਾਲ ਜਿਹੜਾ ਹੁਣ 4 ਮਾਰਚ ਨੂੰ ਅਸੀਂ ਧਰਨਾ ਰੱਖਿਆ ਸੀਗਾ, ਬਜਟ ਸੈਸ਼ਨ ਦੌਰਾਨ ਮੰਤਰੀ ਨੇ ਬੁਲਾ ਕੇ ਮੀਟਿੰਗ ਕੀਤੀ, ਇਹ ਗੱਲ ਕਹੀ ਕਿ ਅਸੀਂ ਜਿਹੜਾ ਬਜਟ ਦੇ ਵਿੱਚ ਤੁਹਾਡੀ ਤਨਖਾਹ 'ਚ ਜਿਹੜਾ ਮਾਣ ਭੱਤੇ 'ਚ ਵਾਧਾ ਕਰ ਰਹੇ ਹਾਂ ਤੇ ਕੋਈ ਵਾਧਾ ਨਹੀਂ ਹੋਇਆ, ਉਲਟਾ ਸਾਡੀ ਤਨਖਾਹ ਜਿਹੜੀ ਕੱਟੀ ਆ ਉਹ ਵੀ ਨਹੀਂ ਮੋੜੀ ਜਾ ਰਹੀ। ਤੇ ਇਸ ਬਜਟ ਨੂੰ ਵੇਖਦੇ ਹੋਏ ਅਸੀਂ ਜਿਹੜਾ ਹੁਣ ਆਪਦਾ ਅੱਜ ਤੋਂ ਸਾਰੇ ਪੰਜਾਬ 'ਚ ਅਸੀਂ ਪੁਤਲੇ ਸਾੜ ਰਹੇ ਹਾਂ ਸਰਕਾਰ ਦੇ, ਬਲਾਕ ਬਲਾਕ ਦੇ ਉੱਤੇ ਜਾਂ ਵੱਡੇ ਜਿਹੜੇ ਪਿੰਡ ਹੈਗੇ ਆ ਜਾਂ ਛੋਟੇ ਸਬ ਤਹਿਸੀਲਾਂ ਹੈਗੀਆਂ, ਸਾਰੇ ਥਾਵਾਂ 'ਤੇ ਅਸੀਂ 150 ਤੋਂ ਉੱਪਰ ਥਾਵਾਂ 'ਤੇ ਅੱਜ ਪੁਤਲੇ ਸਾੜਨੇ ਆ ਸਰਕਾਰ ਦੇ, ਅਤੇ ਅਸੀਂ ਹੁਣ ਰੋਡ 'ਤੇ ਹੀ ਰਹਿਣਾ ਜਿੰਨੀ ਦੇਰ ਸਾਡੀ ਮੰਗ ਹੋਈ। ਉਹਦੇ 'ਚੋਂ ਹਾਲੇ ਤੱਕ ਤਾਂ ਇੱਕ ਵੀ ਵਾਅਦਾ ਵਫਾ ਨਹੀਂ ਹੋਇਆ ਗਾ, ਕੋਈ ਵਾਅਦਾ ਵਫਾ ਨਹੀਂ ਹੋਇਆ। ਜੇ ਅਸੀਂ ਇਹ ਗੱਲ ਕਹੀਏ ਲੋਕਾਂ ਬਾਰੇ ਵੀ, ਜਿਹੜਾ ਹੁਣ ਲੋਕਾਂ ਨੂੰ ਕਿਹਾ ਕਿ 1500 ਪੈਨਸ਼ਨ ਐਲਾਨ ਕੀਤਾ, ਹਜੇ ਦਿੱਤੀ ਨਹੀਂ, ਅਤੇ ਜਦੋਂ ਵੋਟਾਂ ਲੈਣੀਆਂ ਸੀ ਉਦੋਂ ਕਿਹਾ ਸੀ ਤੁਹਾਨੂੰ 2500 ਪੈਨਸ਼ਨ ਦੇਵਾਂਗੇ, ਹੁਣ 4 ਮਹੀਨੇ ਰਹਿ ਗਏ, 4 ਮਹੀਨੇ 'ਚ ਐਲਾਨ ਕਰ ਰਹੇ ਹਾਂ। ਔਰਤਾਂ ਲਈ ਫ੍ਰੀ ਬੱਸ ਸਫ਼ਰ ਕੀਤਾ, ਉਹਦੇ ਲਈ ਇਹ ਹੈਗਾ ਕਿ ਪਹਿਲੀ ਗੱਲ ਤਾਂ ਰੋਡਵੇਜ਼ ਬੱਸਾਂ ਹੀ ਨਹੀਂ ਹੈਗੀਆਂ ਰੋਡ 'ਤੇ, ਦੂਜੀ ਗੱਲ ਹੈਗੀ ਹੈ ਕਿ ਕੋਈ ਉਹਦੇ 'ਚ ਮੈਂ ਨਹੀਂ ਸਮਝਦੀ ਕਿ ਲੋਕਾਂ ਔਰਤਾਂ ਨੂੰ ਕੋਈ ਸੁਵਿਧਾ ਮਿਲੂਗੀ। ਕੋਸ਼ਿਸ਼ ਕੀਤੀ ਹੈ ਲੋਕਾਂ ਔਰਤਾਂ ਤੋਂ ਵਾਹਵਾ ਵਾਹਵਾ ਖੱਟਣ ਦੀ, ਪਰ ਅਸੀਂ ਆਂਗਨਵਾੜੀ ਵਰਕਰਾਂ, ਆਸ਼ਾ ਵਰਕਰਾਂ, ਮਿਡ ਡੇ ਮੀਲ ਵਰਕਰਾਂ, ਅਸੀਂ 2-3 ਲੱਖ ਦੇ ਕਰੀਬ ਸਾਡੀ ਸਟਰੈਂਥ ਹੈ, ਸਾਡੇ ਲਈ ਤਾਂ ਇਹਨਾਂ ਨੇ ਕੱਖ ਵੀ ਨਹੀਂ ਕੀਤਾ।